YouTube ਚੈਨਲ ਅਮਰਤ ਟੈਕ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਕੀਬੋਰਡ ਟਾਈਪਿੰਗ ਦੀ ਲਾਸਟ ਵੀਡੀਓ ਵਿੱਚ ਅਸੀਂ ਤੁਹਾਨੂੰ ਕੀਬੋਰਡ ਦੇ ਸਾਰੇ ਅਲਫਾਬੈਟ ਸ਼ਬਦਾਂ ਦੇ ਟਾਈਪ ਕਰਨ ਦਾ ਤਰੀਕਾ ਦੱਸਿਆ ਸੀ। ਕਿਹੜੇ ਫਿੰਗਰ ਨੂੰ ਕਿਹੜੇ ਬਟਨ ਤੇ ਲੈ ਕੇ ਜਾਣਾ ਤੇ ਹੱਥਾਂ ਦੀ ਪਲੇਸਮੈਂਟ ਕਿੱਥੇ ਕਰਨੀ ਹੈ। ਅਗਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦਾ ਲਿੰਕ ਦਿੱਤਾ ਹੋਇਆ। ਉੱਥੇ ਤੁਸੀਂ ਹਰ ਇੱਕ ਵੀਡੀਓ ਨੂੰ ਦੇਖ ਕੇ ਹਰ ਇੱਕ ਵੀਡੀਓ 'ਚ ਦੱਸੇ ਮੈਥਡ ਦੀ 3-4 ਦਿਨ ਪ੍ਰੈਕਟਿਸ ਕਰਨੀ ਹੈ ਤਾਂ ਕਿ ਕੀਬੋਰਡ ਤੁਹਾਨੂੰ ਯਾਦ ਹੋ ਜਾਵੇ। ਇਸ ਤਰ੍ਹਾਂ 15-20 ਦਿਨਾਂ ਵਿੱਚ ਤੁਹਾਨੂੰ ਕੀਬੋਰਡ ਯਾਦ ਹੋ ਜਾਣਾ ਤੇ ਜਦੋਂ ਤੁਹਾਨੂੰ ਕੀਬੋਰਡ ਯਾਦ ਹੋ ਗਿਆ ਤਾਂ ਫਿਰ ਕਿਸ ਤਰ੍ਹਾਂ ਟਾਈਪ ਕਰਨਾ ਹੈ, ਸਪੀਡ ਕਿਵੇਂ ਵਧਾਉਣੀ ਹੈ, ਤੁਹਾਨੂੰ ਇਸ ਵੀਡੀਓ ਵਿੱਚ ਦੱਸਿਆ ਜਾਵੇਗਾ। ਵੀਡੀਓ ਨੂੰ ਅਗਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਇਸ ਤਰ੍ਹਾਂ ਦੀਆਂ ਹੋਰਨਾਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ ਹੁਣ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਤੁਸੀਂ ਸ਼ਬਦਾਂ ਨੂੰ ਕਿਵੇਂ ਟਾਈਪ ਕਰਨਾ ਹੈ, ਕਿੱਥੋਂ ਤੁਹਾਨੂੰ ਉਹ ਮੈਟਰ ਮਿਲੂਗਾ ਜਿਹੜੇ ਤੁਹਾਨੂੰ ਪੈਰੇ ਮਿਲਣਗੇ ਲਿਖਣ ਵਾਸਤੇ, ਟਾਈਪ ਕਰਨ ਵਾਸਤੇ, ਉਹ ਤੁਸੀਂ ਕਿੱਥੋਂ ਚੱਕਣੇ ਨੇ। ਤਾਂ ਦੋਸਤੋ ਸਭ ਤੋਂ ਪਹਿਲਾਂ ਅਸੀਂ ਗੂਗਲ ਕ੍ਰੋਮ ਨੂੰ ਓਪਨ ਕੀਤਾ ਹੋਇਆ ਤੇ ਇਹਦੇ ਉੱਪਰ ਇੱਥੇ ਸਰਚ ਕਰਨੀ ਆ ਇੱਕ ਵੈਬਸਾਈਟ LOREM ਲੋਰਮ ਐਪਸਮ। ਇਹ ਵੈਬਸਾਈਟ ਨੂੰ ਅਸੀਂ ਓਪਨ ਕਰ ਲੈਣਾ ਇਸ ਤਰ੍ਹਾਂ ਤੇ ਉਸ ਤੋਂ ਬਾਅਦ ਜਿਹੜਾ ਪਹਿਲਾ ਲਿੰਕ ਖੁੱਲੂਗਾ ਲੋਰਮ ਐਪਸਮ ਜਨਰੇਟਰ ਲਿਖਿਆ ਹੋਇਆ ਤੇ ਇਹਦੇ ਤੇ ਅਸੀਂ ਓਪਨ ਕਰ ਲੈਣਾ ਇਹਨੂੰ। ਤੇ ਓਪਨ ਕਰਨ ਤੋਂ ਬਾਅਦ ਇੱਥੇ ਸਾਨੂੰ ਜਿਹੜਾ ਕਿ ਲੋਰਮ ਐਪਸਮ ਦੇ ਜਿਹੜੇ ਕਾਫੀ ਪੈਰੇ ਪੂਰੇ ਦਿੱਤੇ ਹੋਏ ਨੇ ਨੀਚੇ, ਤੁਸੀਂ ਇਹਨਾਂ ਨੂੰ ਦੇਖ ਕੇ ਟਾਈਪ ਕਰਕੇ ਤੁਸੀਂ ਆਪਣੀ ਸਪੀਡ ਨੂੰ ਵਧਾ ਸਕਦੇ ਹੋ। ਉਹ ਕਿਸ ਤਰ੍ਹਾਂ, ਤੁਸੀਂ ਆਪਣੇ ਕੰਪਿਊਟਰ ਦੇ ਸਟਾਰਟ ਤੇ ਜਾਣਾ ਤੇ ਇੱਥੇ ਨੋਟਪੈਡ ਨੂੰ ਤੁਸੀਂ ਓਪਨ ਕਰ ਲੈਣਾ ਹੈ। ਨੋਟਪੈਡ ਦਾ ਜਿਹੜਾ ਸਾਈਜ਼ ਆ ਉਹ ਤੁਸੀਂ ਵਧਾ ਘਟਾ ਸਕਦੇ ਹੋ ਜਿਵੇਂ ਤੁਹਾਨੂੰ ਸਹੀ ਲੱਗਦਾ। ਤੇ ਅਗਰ ਤੁਸੀਂ ਇਹਦੇ ਵਿੱਚ ਲਿਖਣ ਵਾਲਾ ਜਿਹੜਾ ਇਹ ਫੌਂਟ ਆ, ਅਗਰ ਤੁਸੀਂ ਇਹਦਾ ਸਾਈਜ਼ ਵਧਾਉਣਾ ਘਟਾਉਣਾ ਹੈ ਤਾਂ ਤੁਸੀਂ ਇੱਥੇ ਫਾਰਮੈਟ ਤੇ ਕਲਿੱਕ ਕਰਨਾ ਹੈ, ਫੌਂਟ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਕੋਈ ਵੀ ਫੌਂਟ ਆ ਜਿਹੜਾ ਵੱਡਾ ਛੋਟਾ ਤੁਸੀਂ ਇੱਥੋਂ ਕਰ ਸਕਦੇ ਹੋ ਤੇ ਓਕੇ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਤੁਹਾਡਾ ਫੌਂਟ ਆ ਜਾਂ 20 ਜਾਂ 22 ਦਾ ਜਿਹੜਾ ਤੁਸੀਂ ਕੀਤਾ ਹੈ ਉਹ ਹੋ ਜਾਣਾ ਹੈ। ਉਸ ਤੋਂ ਬਾਅਦ ਅਸੀਂ ਇੱਥੇ ਟਾਈਪ ਕਰਾਂਗੇ, ਇੱਥੋਂ ਉੱਪਰੋਂ ਦੇਖ ਕੇ ਤੁਸੀਂ ਨੀਚੇ ਟਾਈਪ ਕਰਨਾ ਤੇ ਸ਼ੁਰੂ ਦੇ ਵਿੱਚ ਤੁਸੀਂ ਧਿਆਨ ਰੱਖਣਾ ਕਿ ਸ਼ਬਦਾਂ ਨੂੰ ਤੁਸੀਂ ਸਹੀ ਟਾਈਪ ਕਰਨਾ ਹੈ। ਜਲਦਬਾਜ਼ੀ ਵਿੱਚ ਸ਼ਬਦ ਗਲਤ ਹੋ ਜਾਂਦੇ ਨੇ ਤਾਂ ਸਪੀਡ ਹੌਲੀ ਹੌਲੀ ਵੱਧ ਜਾਣੀ ਆ ਤੇ ਤੁਹਾਡੇ ਸ਼ਬਦਾਂ ਦੀ ਜਿਹੜੀ ਕਰੈਕਟਨੈਸ ਆ, ਸ਼ਬਦ ਸਹੀ ਨੇ ਉਹ ਤੁਸੀਂ ਦੇਖ ਕੇ ਟਾਈਪ ਕਰਨੇ ਨੇ। ਕਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਜਿਵੇਂ L ਵੱਡੀ ਪਾਈ ਹੋਈ ਆ, ਸ਼ਿਫਟ ਨੱਪਣੀ ਤੁਸੀਂ ਆਪਣੇ ਜਿਹੜੇ ਹੱਥ ਦੇ ਖੱਬੇ ਹੱਥ ਦੀ ਜਿਹੜੀ ਫਿੰਗਰ ਹੈਗੀ ਉਹਦੇ ਨਾਲ ਤੁਸੀਂ ਸ਼ਿਫਟ ਦੱਬਣੀ ਆ, ਕਿਉਂਕਿ ਅਸੀਂ ਜਿਹੜੇ ਸ਼ਬਦ ਸੱਜੇ ਹੱਥ ਨਾਲ ਪਾਉਣੇ ਆ ਤਾਂ ਉਹ ਅਗਰ ਕੋਈ ਵੱਡਾ ਸ਼ਬਦ ਪਾਉਣਾ ਚਾਹੁੰਦੇ ਆ ਸੱਜੇ ਹੱਥ ਨਾਲ ਤਾਂ ਤੁਹਾਡੀ ਜਿਹੜੀ ਸ਼ਿਫਟ ਹੈਗੀ ਉਹ ਖੱਬੇ ਹੱਥ ਦੀ ਜਿਹੜੀ ਲਿਟਲ ਫਿੰਗਰ ਉਹਦੇ ਨਾਲ ਤੁਹਾਡੀ ਸ਼ਿਫਟ ਦੱਬੀ ਜਾਣੀ ਆ। ਅਗਰ ਤੁਸੀਂ ਖੱਬੇ ਹੱਥ ਦੇ ਜਿਹੜੇ ਸ਼ਬਦ ਪਾਉਣੇ ਹੋਗੇ ਪਾਉਣੇ ਆ ਫਿੰਗਰ ਦੇ ਨਾਲ, ਉਹਦੇ ਨਾਲ ਤੁਸੀਂ ਆਪਣੇ ਸੱਜੇ ਹੱਥ ਦੀ ਜਿਹੜੀ ਕਿ ਲਿਟਲ ਫਿੰਗਰ ਆ ਉਹਦੇ ਨਾਲ ਤੁਸੀਂ ਸ਼ਿਫਟ ਨੂੰ ਪ੍ਰੈਸ ਕਰਨਾ ਹੈ, ਕਿਉਂਕਿ ਸ਼ਿਫਟ ਦੋਨੋਂ ਪਾਸੇ ਦਿੱਤੀ ਹੁੰਦੀ ਹੈ ਤਾਂ ਹੁਣ ਅਸੀਂ ਸ਼ਬਦ ਟਾਈਪ ਕਰਾਂਗੇ, ਜਿਵੇਂ L ਵੱਡੀ ਆ ਤਾਂ ਸ਼ਿਫਟ ਦੱਬ ਕੇ LOREM। ਇਸ ਤਰ੍ਹਾਂ ਤੁਸੀਂ ਪਹਿਲਾਂ ਸਲੋਲੀ ਟਾਈਪ ਕਰਨਾ ISPIPSUM, ਇਸ ਤਰ੍ਹਾਂ ਏਜ SIMPLY, ਸਿੰਪਲੀ DUMMY, ਡੰਮੀ TEXT ਆਫ ਦਾ ਤੁਸੀਂ ਇਸ ਤਰ੍ਹਾਂ ਟਾਈਪ ਕਰਨਾ ਹੈ ਤਾਂ ਕਿ ਤੁਹਾਡੀਆਂ ਗਲਤੀਆਂ ਵੀ ਘੱਟ ਹੋਣ ਤੇ ਤੁਸੀਂ ਟਾਈਪ ਕਰਨਾ ਹੌਲੀ ਹੌਲੀ ਸਿੱਖ ਜਾਓ, ਤੁਹਾਨੂੰ ਸ਼ਬਦਾਂ ਦਾ ਪਤਾ ਚੱਲ ਜਾਏ, ਤੁਹਾਡੇ ਫਿੰਗਰ ਨੂੰ ਫਿਰ ਸ਼ਬਦ ਯਾਦ ਹੋ ਜਾਣਗੇ। ਤਾਂ ਦੋਸਤੋ ਪ੍ਰੈਕਟਿਸ ਦੇ ਨਾਲ ਹੀ ਤੁਹਾਡੀ ਜਿਹੜੀ ਸਪੀਡ ਆ ਉਹ ਵਧਣੀ ਆ। ਤੁਸੀਂ ਇਸ ਤਰ੍ਹਾਂ ਜਿਹੜੇ ਪੈਰੇ ਨੇ ਉਹਨਾਂ ਨੂੰ ਟਾਈਪ ਕਰਕੇ ਤੁਸੀਂ ਆਪਣੀ ਸਪੀਡ ਨੂੰ ਵਧਾਉਣਾ ਗਾ ਹੌਲੀ ਹੌਲੀ। ਜਿਵੇਂ ਤੁਹਾਡੀ ਸਪੀਡ ਹੌਲੀ ਆਟੋਮੈਟਿਕ ਤਾਂ ਤੁਸੀਂ ਇਸ ਤਰ੍ਹਾਂ ਟਾਈਪਿੰਗ ਕਰਨਾ ਹੈਗਾ ਤੇ ਜਿਹਦੇ ਨਾਲ ਤੁਹਾਡੀ ਜਿਹੜੀ ਸਪੀਡ ਆ ਉਹ ਹੌਲੀ ਹੌਲੀ ਵੱਧ ਜਾਣੀ ਆ। ਦੋਸਤੋ ਤੁਸੀਂ ਪ੍ਰੈਕਟਿਸ ਕਰਦੇ ਰਹਿਣਾ, ਘੰਟਾ 2 ਘੰਟੇ ਤੁਸੀਂ ਪ੍ਰੈਕਟਿਸ ਜਿਹੜੀ ਕਿ ਡੇਲੀ ਕਰਨੀ ਆ ਤੇ ਤੁਹਾਡੀ ਜਿਹੜੀ ਅਗਰ ਤੁਸੀਂ ਚਾਹੁੰਗੇ ਤੁਹਾਡੀ ਸਪੀਡ ਹੈ ਜਿਹੜੀ ਉਹ 1 ਮੰਥ ਦੇ ਵਿੱਚ ਤੁਹਾਡੀ ਜਿਹੜੀ ਸਪੀਡ ਆ ਉਹ 20 ਤੋਂ ਪਲੱਸ ਚਲੀ ਜਾਣੀ ਆ। ਹੋ ਸਕਦਾ 20 ਦਿਨਾਂ ਦੇ ਵਿੱਚ ਵੀ ਤੁਹਾਡੀ ਸਪੀਡ 20 ਤੋਂ ਪਲੱਸ ਚਲੀ ਜਾਵੇ, ਤੁਹਾਡੀ ਪ੍ਰੈਕਟਿਸ 'ਤੇ ਡਿਪੈਂਡ ਕਰਦਾ ਹੈ। ਅਗਰ ਤੁਸੀਂ 2 ਮਹੀਨੇ ਇਸ 'ਤੇ ਡਟ ਕੇ 2 ਮਹੀਨੇ ਲਗਾਉਣੇ ਹੋ ਇਸ 'ਤੇ ਤਾਂ ਤੁਹਾਡੀ ਜਿਹੜੀ ਸਪੀਡ ਆ ਉਹ 30 ਪਲੱਸ ਚਲੀ ਜਾਣੀ ਆ। ਤਾਂ ਦੋਸਤੋ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਵੀਡੀਓ ਵਧੀਆ ਲੱਗੀ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਅਗਰ ਤੁਹਾਡੇ ਕੋਲ PC ਨਹੀਂ ਹੈਗਾ, ਤੁਹਾਡੇ ਕੋਲ ਲੈਪਟਾਪ ਨਹੀਂ ਹੈਗਾ ਤਾਂ ਤੁਸੀਂ ਫਿਰ ਵੀ ਟਾਈਪਿੰਗ ਸਿੱਖਣਾ ਚਾਹੁੰਦੇ ਹੋ ਕੀਬੋਰਡ ਦੀ, ਤਾਂ ਤੁਸੀਂ ਉਸ ਨੂੰ ਆਪਣੇ ਮੋਬਾਈਲ ਫੋਨ 'ਤੇ ਕੀਬੋਰਡ ਨੂੰ ਅਟੈਚ ਕਰਕੇ ਕਿਸ ਤਰ੍ਹਾਂ ਸਿੱਖ ਸਕਦੇ ਹੋ। ਤਾਂ ਦੋਸਤੋ ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਸਾਰਾ ਪ੍ਰੋਸੈਸ ਤੁਸੀਂ ਕਿਵੇਂ ਕਰ ਸਕਦੇ ਹੋ। ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਥੈਂਕ ਯੂ ਟੂ ਵਾਚਿੰਗ ਮਾਈ ਵੀਡੀਓ।